उधर से इतना प्रॉब्लम तो नहीं हैगी कोई? मेरे ख्याल कोई प्रॉब्लम होनी नहीं जे तो अगे कहते सामान चेक कर लिए पूरा सामान पूरा ही है समान चेक करो महाराज है जी समान चेक करो समान नाल ही है सारा कुछ समान के नाल ही सब कुछ है समान दसी है जी समान नहीं दसी ने अगला इंदा समान सारे पासे सही चाहिए पुर्तगाल इंडिया समान कोई भी हो समान थल्ले वाला हो या ऊपर वाला हो समान जेबा वाला हो चाहे बटूर वाला हो समान चाहिए समान जो सही है तो फिर सही है गल सही तेरी उदा काम औखा है इच में पाई हुआ ਵਿੱਚ हाँ इच पा ਲਓ ਜੀ ਪੁਰਤਗਾਲ ਦੀ ਸਾਡੀ ਕੰਟਰੀ ਦੀ ਕਾਫੀ ਦਾ ਰੰਗ ਇਦਾਂ ਦਾ ਹੁੰਦਾ ਸਾਡੀ ਕੰਟਰੀ ਕਹਣਾ ਸੀ ਸਾਡੀ ਕੰਟਰੀ ਦੀ ਕਿਉਂ ਜੀ ਸਾਡੀ ਹੁਣ ਤਾਂ ਸਾਡੀ ਤਾਂ ਹੈਗੀ ਆ ਤੁਹਾਡਾ ਪਤਾ ਨਹੀਂ ਸਾਡੀ ਵੀ ਭਰਾਵੇ ਇਹ ਆ ਕਿਉਂਕਿ ਉੱਥੇ ਅਸੀਂ ਘੁੰਮਣ ਫਿਰਨ ਜਾ ਰਹੇ ਹਾਂ ਐਮਸਟਰਡਮ बाकी जो पैसे तेला को दे देंगे तो कमाल में माड़ा मोटा और सज्जन मित्र वेट करते हैं पर एक गल ये भी है हाँ जी ਹੁਣ ਤੁਹਾਡੇ ਕੋਲ ਕਾਰਡ ਆ ਹੁਣ ਤੇ 9 ਮਹੀਨੇ ਨਹੀਂ ਰੱਖ ਸਕਦੇ ਮੈਂ ਤਾਂ ਕਹਿੰਦਾ ਮੈਨੂੰ ਇੱਕ ਦਿਨ ਬਣਾ ਰੱਖਣ ਕਿਸੇ ਨੂੰ ਨਾ ਰੱਖਿਓ ਵਿਚਾਰੇ ਨਹੀਂ ਜਿਨ੍ਹਾਂ ਕੋਲ ਹੈ ਨਹੀਂ ਕੁਝ ਵੀ ਉਹਨਾਂ ਦਾ ਵਿਚਾਰਿਆਂ ਦਾ ਔਖਾ ਬਹੁਤ ਔਖਾ ਜੀ ਜਿਨ੍ਹਾਂ ਕੋਲ ਕਾਰਡ ਆ ਕਮ ਸੇ ਕਮ ਇਹੀ ਕਹਿ ਦੇਣਗੇ ਆਪਣੀ ਕੰਟਰੀ ਜਾਓ ਆਪਣੀ ਕੰਟਰੀ ਚੱਲ ਜਾਓ ਚਲੋ ਮਹਾਰਾਜ ਕਰੇ ਇੱਦਾਂ ਆਪਸ ਵਿੱਚ ਹੀ ਪਿਆਰ ਬਣਿਆ ਰਹੇ ਉੱਧਰ ਵੀ ਬਣਿਆ ਰਹੇ ਇੱਧਰ ਵੀ ਬਣਿਆ ਰਹੇ ਸਾਨੂੰ ਲੋੜ ਆ ਤਾਂ ਅਸੀਂ ਉਹਨਾਂ ਵਾਸਤੇ ਇੱਥੇ ਹਾਜ਼ਰ ਹਾਂ ਜੇ ਸਾਨੂੰ ਲੋੜ ਵਾ ਉੱਥੇ ਬੰਦੇ ਜਿਹੜੇ ਬੈਠੇ ਆ ਸੱਜਣ ਮਿੱਤਰ ਸਾਡੇ ਉਹ ਸਾਡੇ ਵਾਸਤੇ ਹਾਜ਼ਰ ਵਾ ਇੱਦਾਂ ਹੀ ਚੱਲਦੀ ਰਹਿਣੀ ਗੱਡੀ ਚਲੋ ਠੀਕ ਆ